वाहेगुरु जी का खालसा वाहेगुरु जी की फतेह। यूएस मीडिया कनेडा वालों असी अज दी जिहड़ी वीडियो वर्ल्ड वाइड लैके आ रहे हैं 21 नवंबर 2012 का दिन। इहदे विच काफ़ी रलियां मुड़ियां आपां गल्लां बातां करांगे और इहदे विच मेन न्यूज़ आ सानू सब नू पता है कि हिंदुस्तान के अंदर कसाब नाँ दे एक व्यक्ति नू किस तरह जिहड़ी फांसी दित्ती गई है चुप चपीते, उस दीआं गल्लां बातां किस तरह हो रही और हिंदुस्तान का मीडिया ये बारे किस तरह गल कर रहे हैं, क्योंकि 2008 के अंदर 164 या 165 कुछ इन्ने एक व्यक्ति जोड़े है उत्थे मरे सीगे 150 कुछ समथिंग ला लो, और 2008 की यह घटना है और किन्ने साल होए है कि 164 व्यक्तियां 66 व्यक्तियां दे कातल नू किन्ने टाइम के अंदर चुप चपीते फांसी ला दी जाती है, और जिहड़ा कि एक शक्की केस सी इत्थे जर्नलिस्ट है USA तो उन्हां दी तुसीं वीडियो देखो तो तुहानू पता लगता है कि जिहदे विच एक किन्ना शक्की केस सीगा, क्योंकि मिस्टर करकरे जिहड़ा एक ईमानदार हिंदू हिंदुस्तानी एक पुलिस कर्मचारी सी उसदा इस केस दे अंदर मारिया जाना, उसनू खत्म कर देना, क्योंकि वह ईमानदार पुलिस कर्मचारी जिहड़ा मिस्टर करकरे सी वह US दे जिहड़ा हिंदुस्तान दे अंदर एम्बैसी दे विच जाके एम्बैसडर नू भी मिल के आया सी, जिहड़ा विकीलीक्स दे राहीं जिहड़ी बाहर सारी गलबात आ चुकी है, उसने दस्या सी जाके कि मैनूं हिंदुस्तान दे अंदर मेरी जान सेफ नहीं है क्योंकि मैं ईमानदारी का काम कर रहा, क्योंकि हिंदुस्तान और एजेंसियां दे नाल जिहड़ी मिली भुगत है हिंदू अतवादियों की, जिहड़ा बजरंग दल ते होर सारा जो भी इन्हां दा उत्थे RSS दा एक बहुत ही तकड़ा एक हिंदू अतवादी जिहड़ा संगठन है हिंदुस्तान दे अंदर, कि उसदे वल्लों उसनूं मार दिता जाऊगा, और वह इस घटना के अंदर उस तरह मार दिता गया। तो यह जिहड़ा एक ड्रामा सी बड़ा शक्की जिहा हो गया कि किस तरह होया क्यों होया, पर इहदे बारे तो हुण परमात्मा नूं पता है जां इन्हां लोकां नूं पता है, पर इहदे विच कुछ गल्लां देखण वालियां कि 2008 दे विच 164-165 व्यक्ति कतल हुंदे है और शक्की ड्रामे दे विच विच, और 2008 तो बाद 2012 एंड नहीं होण दित्ती किस तरह चुप चपीते एक व्यक्ति नूं इन्हां ने जिहड़ी है फांसी ला दित्ती गई है। अगर दूसरे पासे देखदे हां कि 1984 नवंबर दे अंदर सिख जेनोसाइड जिहड़ा कि हिंदुस्तान की कैपीटल 18 होर स्टेटा दे विच विद प्लैन हिंदुस्तान दे सिस्टम वालों हिंदुस्तान की जुडिशरी हिंदुस्तान के पोलीटिकल सिस्टम पावर और इन्हां दी बहु गिणती और सारे हिंदू संगठनों वालों रल मिल के किया गया जिहड़ा सिखां दे उपर अटैक सी जिहदे विच मोर दैन 40,000 पीपल कतल कर दिता गया। 164-166 बंदियां नूं तां जस्टिस देण लई इन्हां ने इन्ना डिले नहीं किया, पर 64,000 बंदियां नूं मार दिता गया, अज तक जस्टिस नहीं है, अज तक किसी नूं फांसी नहीं है, और अगर एक दो नूं कोई कैद उम्र कैद होई है तो उन्हूं भी छड्डण दीआं तैयारियां, उन्हां नूं छड्डिया भी जा रहा है, छड्ड भी दिता गया। यह बड़ी देखण वाली गल है, यह बड़ी सोचण वाली गल है कि 164-165 बंदियां दा कतल हुंदा 2008 दे विच तां आदमी नूं फांसी ला दित्ती जांदी है, जिहड़ा कि एक शक्की किस्म दा ड्रामा सी जिथे ईमानदार पुलिस अफसर जिहड़ा कि मिस्टर करकरे कतल होया उस सारे चैप्टर नूं बंद करन दे लई ये कुछ किया गया, यह कोई जस्टिस नहीं है, किसी कातल दे किसी नूं फांसी नहीं दित्ती गई, सिर्फ वह जिहड़ा यह सिस्टम सी सारा इन्हां दा मिस्टर करकरे नूं मारन दा उस चैप्टर नूं खत्म किया गया। पर दूसरे पासे 1984 तो लैके अज तक 28 साल हो गए है 40,000 तो उपर जिहड़ा सिटीजन कतल किया विद इन 3 डेज हिंदुस्तान के हिंदुस्तानी अतवादियों वालों, दिन रात उत्थे 3 दिन कतलेआम किया गया जिहदे विच उत्थों दा सिस्टम उत्थों दी पुलिस फोर्स उत्थों दा जुडिशरी सारी ही जिम्मेवार है। मैं तो यह सोचदा कि सारे ही कातल आ उन्हां 40,000 लोगों के, इन्हों कातलों इन्हों अतवादियों नूं कदों सज़ा दी जाऊगी, इन्हों कातलों नूं कौन फांसी टकूगा, इन्हों नूं फांसियां कदों लाइया जाणगियां, जिन्ना चिर ये लोग काबज ने जिन्ना चिर हिंदुस्तान इस दुनिया की धरती पर है इन्हों कातलों नूं फांसी नहीं लाई जाती। दूसरे पासे किस तरह गुजरात के अंदर किन्ने हजार इनोसेंट मुसलमानों का बच्चों का किवें उहदे विच बाबू बजरंग दली के किहड़ा नाँ है वह दसदा है कि मोदी के कहण ते असीं सारा कुछ किया, पेट के विचों निक्के निक्के बच्चों नूं कढ कढ के असीं कतल किया, उन्हां कातलों नूं फांसी क्यों नहीं लगती, पर जिहड़े सिखां दे कातल ने जिहड़े मासूम मुसलमानां दे कातल ने जिहड़े मासूम क्रिश्चियन दे कातल ने हिंदुस्तान दे अंदर उन्हां नूं वड्डे वड्डे अहुदिआं ते पुलिस अफसरां दे अहुदिआं ते उन्हां नूं MP MPP उन्हां नूं मुख मंत्री उन्हां नूं हौली हौली प्रधानमंत्री दीआं कुर्सियां तक भी लिजाणगे, क्योंकि राजीव गांधी का परिवार भी एक उस लाइन में आता है जिथे कातलों की लाइन है, क्योंकि उसने शुरुआत की सी कह के जो बड़ा पेड़ डिगदा है तो धरती हिलती है, और अमिताभ बच्चन वर्गे लोग कातल लोग और होर जिहड़े इत्थे मिनिस्टर बनाए हुए ने उन्हां फांसियां कदों लगनगियां, उन्हां नूं फांसी क्यों नहीं लग रही। दूसरे पासे देखने वाली गल है कि यह हिंदू अतवादी संगठन जिहड़ा कि मिस्टर करकरे का जो नाम आउंदा है
ਤੇ ਮਿਸਟਰ ਕਰਕਰੇ ਨੂੰ ਇਹਨਾਂ ਨੇ ਕਤਲ ਕੀਤਾ, ਜਿਹੜਾ ਕਿ ਮੁਸਲਮਾਨਾਂ ਔਰ ਸਿੱਖਾਂ ਦਾ ਨਾਂ ਲਾਇਆ ਜਾਂਦਾ ਹਿੰਦੁਸਤਾਨ ਦੇ ਅੰਦਰ ਕਿ ਇਹ ਲੋਕ ਟੈਰਰਿਸਟ ਨੇ, ਅੱਤਵਾਦੀ ਨੇ, ਇਹ ਸਭ ਬੰਬ ਧਮਾਕੇ ਕਰਦੇ ਨੇ। ਪਰ ਮਿਸਟਰ ਕਰਕਰੇ ਨੇ ਸਾਰੀ ਦੀ ਸਾਰੀ ਜਿਹੜੀ ਰਿਪੋਰਟ ਬਾਹਰ ਲੈ ਕੇ ਆਉਂਦੀ ਸੀ ਕਿ ਸਿੱਖਾਂ ਨੂੰ ਮੁਸਲਮਾਨਾਂ ਨੂੰ ਮਾਰਨ ਦੇ ਲਈ ਸਾਰਾ ਕੁਛ ਇਹ ਕੀਤਾ ਜਾਂਦਾ, ਮਾਰਨ ਦਾ ਢੌਂਗ ਹੈ, ਪਰ ਇਸ ਦੇ ਪਿੱਛੇ ਜਿਹੜਾ ਅੱਤਵਾਦ ਹੈ, ਭਗਵਾ ਅੱਤਵਾਦ ਹੈ, ਹਿੰਦੂ ਅੱਤਵਾਦ ਹੈ, ਇਹ ਬਜਰੰਗ ਦਲ ਵਾਲੇ ਨੇ। ਕਿਵੇਂ ਉਹਨਾਂ ਨੇ ਦੱਸਿਆ ਕਿ ਭੋਪਾਲ ਬੰਬ ਕਾਂਡ ਦੇ ਅੰਦਰ ਇਹਨਾਂ ਨੇ ਬੰਬ ਚਲਾਏ ਨੇ, ਔਰ ਸਮਝੌਤਾ ਐਕਸਪ੍ਰੈਸ ਜਿਹਦੇ ਵਿੱਚ 64 ਪਾਕਿਸਤਾਨੀ ਇਨੋਸੈਂਟ ਸਿਟੀਜ਼ਨ ਕਤਲ ਕੀਤੇ ਨੇ। ਉਹਨਾਂ ਦੇ ਕਾਤਲ ਹੈ ਜਿਹੜੇ ਕਰਨਲ ਪੁਰੋਹਿਤ, ਹਿੰਦੁਸਤਾਨ ਦੀ ਮਿਲਟਰੀ ਦੇ ਵਿੱਚ ਇੱਕ ਸਰਵਿਸ ਕਰਨ ਵਾਲਾ ਕਰਨਲ, ਔਰ ਸਾਧਵੀ ਪ੍ਰਤਿਗਿਆ ਹੈ, ਇੱਕ ਹਿੰਦੂ ਸਾਧਵੀ ਪ੍ਰਤਿਗਿਆ ਹੈ। ਔਰ ਇਸ ਤਰ੍ਹਾਂ ਦੇ ਇੱਕ ਦੋ ਤਾਂ ਚਲੋ ਮਿਸਟਰ ਕਰਕਰੇ ਨੇ ਫੜ ਲਏ ਨੇ, ਹੁਣ ਤਾਂ ਮਿਸਟਰ ਕਰਕਰੇ ਵੀ ਉੱਥੇ ਹੈਣੀ ਹੈ, ਔਰ ਹੋਰ ਮਿਸਟਰ ਕਰਕਰੇ ਕਿੱਥੋਂ ਬਣੂਗਾ, ਕਿਉਂਕਿ ਉਸ ਨੂੰ ਧਮਕੀ ਦੇ ਦਿੱਤੀ ਗਈ ਹੈ ਕਿ ਜਿਹੜਾ ਕਰਕਰੇ ਬਣਨ ਦੀ ਕੋਸ਼ਿਸ਼ ਕਰੂਗਾ, ਜਿਹੜਾ ਇਹਨਾਂ ਹਿੰਦੂ ਅੱਤਵਾਦੀਆਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੂਗਾ, ਤਾਂ ਉੱਥੇ ਵੱਡੇ ਵੱਡੇ ਡਰਾਮੇ ਕਰਕੇ ਵੀ ਉਹਨਾਂ ਨੂੰ ਕਤਲ ਕੀਤਾ ਜਾ ਸਕਦਾ। ਔਰ ਮਿਸਟਰ ਕਰਕਰੇ ਨੇ ਇਹ USA ਦੀ ਐਮਬੈਸੀ ਦੇ ਵਿੱਚ ਜਾ ਕੇ ਦੱਸਿਆ ਸੀ ਕਿ ਮੇਰੀ ਜਾਨ ਨੂੰ ਖਤਰਾ ਹੈ, ਔਰ ਉਹ ਦੇਖਿਆ ਕਿ ਕਿਸ ਤਰ੍ਹਾਂ ਮਿਸਟਰ ਕਰਕਰੇ ਦਾ ਕਤਲ ਕਰ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਹੈ ਕਿ 1984 ਵਿੱਚ 40,000 ਸਿੱਖਾਂ ਦੇ ਕਾਤਲਾਂ ਨੂੰ ਫਾਂਸੀ ਕਦੋਂ ਦੇਣੀ ਹੈ, ਉਹਨਾਂ ਨੂੰ ਫਾਂਸੀ ਕਿਉਂ ਨਹੀਂ, ਉਹਨਾਂ ਨੂੰ MP ਔਰ ਹੋਰ ਵੱਡੇ ਵੱਡੇ ਅਹੁਦੇ ਦਿੱਤੇ ਜਾ ਰਹੇ ਨੇ। ਇਨੋਸੈਂਟ ਮੁਸਲਮਾਨਾਂ ਦਾ ਕਤਲ ਕੀਤਾ ਗਿਆ 2000 ਦੇ ਵਿੱਚ, ਉਹਨਾਂ ਨੂੰ ਫਾਂਸੀ ਕੌਣ ਦੇਊਗਾ, ਉਹਨਾਂ ਨੂੰ ਫਾਂਸੀ ਕਿਉਂ ਨਹੀਂ ਹੈ। ਤੇ ਦੂਸਰੇ ਪਾਸੇ ਜਿਹੜੇ ਭੋਪਾਲ ਬੰਬ ਕਾਂਡ ਔਰ ਇਹ ਸਮਝੌਤਾ ਐਕਸਪ੍ਰੈਸ ਦੇ ਕਾਤਲ ਨੇ ਕਰਨਲ ਪੁਰੋਹਿਤ ਪ੍ਰਤਿਗਿਆ ਵਰਗੇ, ਇਸ ਜਿਹੜਾ ਇਹ ਇੱਕ ਜਿਹੜਾ ਇੱਕ ਡਰਾਮਾ ਸੀ, ਇਸ ਤੋਂ ਪਹਿਲਾਂ ਦੇ ਉਹ ਕਾਤਲ ਨੇ, ਉਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਜਾ ਰਹੀ। ਪਰ ਹਿੰਦੁਸਤਾਨ ਨੇ ਅੱਜ ਸਾਬਤ ਕਰ ਦਿੱਤਾ ਕਿ ਹਿੰਦੁਸਤਾਨ ਜਿਹੜਾ ਇੱਕ ਡੈਮੋਕ੍ਰੇਟਿਕ ਡੈਮੋਕ੍ਰੇਸੀ ਨਾਂ ਦੀ ਉੱਥੇ ਕੋਈ ਚਿੜੀਆ ਨਹੀਂ ਹੈ, ਇਹ ਇੱਕ ਬਹੁ ਗਿਣਤੀ ਹਿੰਦੂ ਫਾਸੀਵਾਦ, ਹਿੰਦੂ ਟੈਰਰਿਸਟ, ਹਿੰਦੂ ਅੱਤਵਾਦੀ ਜਥੇਬੰਦੀਆਂ ਦਾ ਇੱਕ ਹਿੰਦੂ ਸਟੇਟ, ਹਿੰਦੂ ਡਿਕਟੇਟਰਸ਼ਿਪ ਹੈ, ਇਹਦੇ ਬਾਰੇ ਇਹ ਅੱਜ ਇਹਨਾਂ ਨੇ ਸਾਬਤ ਕਰ ਦਿੱਤਾ। ਦੂਸਰੇ ਪਾਸੇ ਤੁਸੀਂ ਉਹ ਬਾਲ ਠਾਕਰੇ ਦੀ ਦੇਖ ਲਓ, ਕਿਸ ਤਰ੍ਹਾਂ ਉਸ ਨੂੰ ਤਿਰੰਗੇ ਝੰਡੇ ਦੇ ਵਿੱਚ ਬਲੇਤ ਕੇ ਸ਼ਰਧਾਂਜਲੀ ਦਿੱਤੀ ਜਾਂਦੀ ਹੈ, PM ਪ੍ਰੈਜੀਡੈਂਟ ਤੇ ਹੋਰ ਲੱਲਾ ਪੱਲਾ ਜਿੰਨਾ ਵੀ ਹਿੰਦੁਸਤਾਨ ਅੱਗੇ ਪਿੱਛੇ ਭੱਜਿਆ ਫਿਰਦਾ, ਜਿਹੜਾ ਕਿ ਬੰਦਾ ਹਿੰਦੁਸਤਾਨ ਦੇ ਅੰਦਰ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦਾ ਸੀ, ਅਗਰ ਸਿੱਖਾਂ ਨੇ ਹਿੰਦੁਸਤਾਨ ਦੇ ਸੰਵਿਧਾਨ ਤੇ ਦਸਤਖਤ ਵੀ ਨਹੀਂ ਕੀਤੇ ਪਰ ਆਪਣੇ ਰਾਈਟਸ ਦੀ ਗੱਲ ਕੀਤੀ ਹੈ ਕਿ ਸਾਡੇ ਪਾਣੀ ਦੇ ਦਿਓ, ਸਾਡੀ ਬੋਲੀ ਦੇ ਦਿਓ, ਸਾਡੇ ਇਲਾਕੇ ਦੇ ਦਿਓ, ਤੇ ਉਹਨਾਂ ਨੂੰ ਕਿਵੇਂ ਕੁੱਟਿਆ ਗਿਆ, ਮਾਰਿਆ ਗਿਆ, ਇੱਥੋਂ ਤੱਕ ਉਹਨਾਂ ਦੇ ਜੈਨੋਸਾਈਡ ਤੱਕ ਪਲਾਨ ਕਰਕੇ ਜੈਨੋਸਾਈਡ ਕੀਤਾ ਗਿਆ। ਪਰ ਜਿਹੜਾ ਇਹ ਬਾਲ ਠਾਕਰੇ ਸੀ, ਕਿਸ ਤਰ੍ਹਾਂ ਇਹ ਬਾਕੀ ਹਿੰਦੁਸਤਾਨੀਆਂ ਨੂੰ ਕੁੱਟਦਾ ਸੀ, ਮਾਰਦਾ ਸੀ, ਕਿਸ ਤਰ੍ਹਾਂ ਦੀ ਗੁੰਡਾਗਰਦੀ ਚੱਲਦੀ ਸੀ, ਫਿਰ ਵੀ ਉਸ ਨੂੰ ਕਿਸ ਤਰ੍ਹਾਂ ਤਿਰੰਗੇ ਝੰਡੇ ਦੇ ਅੰਦਰ ਬਲੇਟ ਕੇ ਔਰ ਦੱਸਿਆ ਗਿਆ ਕਿ ਹਿੰਦੁਸਤਾਨ ਦਾ ਇਹ ਰਾਖਾ ਸੀ, ਔਰ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਕਿਸੇ ਦਾ ਆਪਣੇ ਹੱਕ ਮੰਗਦੇ ਨੇ ਉਹਨਾਂ ਨੂੰ ਟੈਰਰਿਸਟ ਕਿਹਾ ਜਾਂਦਾ ਹੈ। ਦੂਸਰੇ ਪਾਸੇ ਆਪਾਂ ਭਾਈ ਦਲਜੀਤ ਸਿੰਘ ਬਿੱਟੂ ਦੀ ਗੱਲ ਕਰ ਲਓ, ਜਿਹੜਾ ਕਿ ਕੇਸ ਸਾਰਾ ਨਿਬੜਿਆ ਚੁੱਕਿਆ, ਇੰਨੇ ਸਾਲਾਂ ਬਾਅਦ ਉਹਨਾਂ ਨੂੰ 10 ਸਾਲ ਦੀ ਕੈਦ, ਉਹ ਕਿਉਂਕਿ ਉਹ ਸਿੱਖਾਂ ਦੀ ਪੋਲੀਟੀਕਲ ਪਾਰਟੀ ਦੇ ਇੱਕ ਖਾਸ ਲੀਡਰ ਨੇ, ਉਹ ਸਿੱਖਾਂ ਦੀ ਪੋਲੀਟੀਕਲ ਪਾਰਟੀ ਬਣਾ ਕੇ ਸਿੱਖ ਕੌਮ ਦੀ ਪੋਲੀਟੀਕਲ ਤੌਰ ਤੇ ਗੱਲ ਕਰਨੀ ਚਾਹੁੰਦੇ ਨੇ, ਔਰ ਸਿੱਖ ਕੌਮ ਨੂੰ ਧਾਰਮਿਕ ਤੌਰ ਤੇ ਪੋਲੀਟੀਕਲ ਤੌਰ ਤੇ ਖਤਮ ਕਰਨ ਦੇ ਲਈ ਸਿੱਖ ਕੌਮ ਦੇ ਉੱਪਰ ਇਹ ਬਹੁਤ ਵੱਡੇ ਹਰ ਪਾਸਿਓਂ ਅਟੈਕ ਹੋ ਰਹੇ ਨੇ। ਦੂਸਰੇ ਪਾਸੇ ਜਿਹੜੇ ਹੋਰ 8-9-10 ਬੰਦਿਆਂ ਨੂੰ ਜਿਹੜੀ ਕੈਦ ਸੁਣਾਈ ਗਈ ਹੈ, ਉਹਦੇ ਵਿੱਚ ਇੱਕ 93 ਸਾਲ ਦਾ ਬਜ਼ੁਰਗ ਹੈ, ਜਿਹੜੇ ਬੰਦੇ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਉਹਦੇ ਨਾਲ 2 ਮਿੰਟ ਪਹਿਲਾਂ ਕਿਹੜੀ ਗੱਲ ਕੀਤੀ ਸੀ, ਉਹ ਇੰਨਾ ਬਜ਼ੁਰਗ ਹੋ ਚੁੱਕਿਆ, ਉਹਦਾ ਜਿਹੜਾ ਬ੍ਰੇਨ ਆ ਉਹ ਇੰਨਾ ਕੰਮ ਵੀ ਨਹੀਂ ਕਰਦਾ, ਉਸ ਨੂੰ ਵੀ 10 ਸਾਲ ਦੀ ਕੈਦ। ਔਰ ਬਾਬੂ ਬਜਰੰਗੀ ਵਰਗੇ ਜਿਹੜੇ ਲੋਕਾਂ ਨੇ ਪੇਟ ਦੇ ਵਿੱਚੋਂ ਬੱਚੇ ਕੱਢ ਕੱਢ ਕੇ ਮਾਰੇ ਨੇ, ਉਹਨਾਂ ਲੋਕਾਂ ਨੂੰ ਛੱਡਿਆ ਜਾ ਰਿਹਾ, ਇਹ ਸਾਬਤ ਹੋ ਜਾਂਦਾ। ਪਰ ਅੱਜ ਤੁਸੀਂ ਅੱਖਾਂ ਬੰਦ ਕਰਕੇ ਨਾ ਬੈਠੋ, ਮੈਂ ਇਕੱਲੇ ਸਿੱਖ ਨੇਸ਼ਨ ਦੇ 28 ਮਿਲੀਅਨ ਸਿੱਖ ਕੌਮ ਦੇ ਲੋਕਾਂ ਨੂੰ ਨਹੀਂ, ਮੁਸਲਮਾਨ ਜਿੰਨੇ ਵੀ ਉੱਥੇ ਭਰਾ ਨੇ, ਈਸਾਈ ਜਿੰਨੇ ਵੀ ਹਿੰਦੁਸਤਾਨ ਦੇ ਅੰਦਰ ਰਹਿੰਦੇ ਨੇ, ਬੋਧੀ ਔਰ ਜੈਨ, ਔਰ ਇੱਥੋਂ ਤੱਕ ਕਿ ਹਿੰਦੂ ਦਲਿਤ ਵੀਰ ਜਿਹੜੇ ਸੱਚ ਦੇ ਨਾਲ ਖੜੇ ਨੇ, ਜਿਹੜੇ ਕਰਕਰੇ ਦੇ ਖੂਨ ਦੇ ਨਾਲ ਖੜੇ ਨੇ, ਜਿਹੜੇ ਉਹ ਵੀਰ ਜਿਹੜੇ ਸੱਚ ਚਾਹੁੰਦੇ ਨੇ, ਜਿਹੜੇ ਹਿੰਦੁਸਤਾਨ ਦਾ ਵੀ ਭਲਾ ਚਾਹੁੰਦੇ ਨੇ ਔਰ ਬਾਕੀ ਹਿੰਦੁਸਤਾਨੀਆਂ ਦਾ ਵੀ ਭਲਾ ਚਾਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜਿਹੜੇ ਕਾਤਲਾਂ ਦੀ ਜੁੰਡਲੀ ਉੱਥੇ ਕਾਬਜ਼ ਹੋਈ ਹੋਈ ਹੈ, ਚਾਹੇ ਉਹ ਪੋਲੀਟੀਕਲ ਸਿਸਟਮ ਤੇ ਕਾਬਜ਼ ਹੋਈ ਹੋਈ ਹੈ ਜਾਂ ਉੱਥੇ ਜੁਡੀਸ਼ਰੀ ਤੇ ਕਾਬਜ਼ ਹੋਈ ਹੈ, ਇਹ ਹਿੰਦੁਸਤਾਨ ਦਾ ਸਿਸਟਮ ਨੂੰ ਤੋੜ ਦੇਣਾ ਚਾਹੀਦਾ, ਔਰ ਇਹਨਾਂ ਜੁੰਡਲੀ ਤੋਂ ਆਪਣੇ ਜਿਹੜੇ ਓਨ ਸਿਟੀਜ਼ਨ ਹੈ ਉਹਨਾਂ ਨੂੰ ਬਚਾਉਣ ਦੇ ਲਈ ਕੁਛ ਨਾ ਕੁਛ ਜਿਹੜਾ ਜ਼ਰੂਰ ਕਰਨਾ ਚਾਹੀਦਾ। ਦੂਸਰੇ ਪਾਸੇ ਦੇਖਿਆ ਕਿ ਜਦੋਂ ਕਸਾਬ ਨੂੰ ਫਾਂਸੀ ਦਿੱਤੀ ਗਈ ਹੈ, ਠੀਕ ਹੈ ਅਗਰ ਕਤਲ ਕੀਤੇ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੱਕ ਡਰਾਮਾ ਹੈ, ਇਹ ਸਾਰਾ ਡਰਾਮਾ ਹੈ, ਪਰ ਫਿਰ ਵੀ ਅਗਰ ਕੋਈ ਗੱਲਬਾਤ ਕਲੀਅਰ ਹੋ ਜਾਂਦੀ ਹੈ ਤਾਂ ਉਹਨੂੰ ਫਾਂਸੀ ਦੇ ਦਿਓ, ਠੀਕ ਹੈ ਕੋਈ ਗੱਲ ਨਹੀਂ। ਪਰ ਇਸ ਤਰ੍ਹਾਂ ਭੰਗੜੇ ਪਾਉਣੇ, ਖੁਸ਼ੀਆਂ ਮਨਾਉਣੀਆਂ, ਮਠਿਆਈਆਂ ਵੰਡਣੀਆਂ, ਇਹ ਕੀ ਸਾਬਤ ਕਰਦਾ? ਕਿਉਂਕਿ June 1984 ਦੇ ਅੰਦਰ ਜਦੋਂ ਸਿੱਖ ਕੌਮ ਦੇ ਉੱਪਰ ਅਟੈਕ ਕੀਤਾ ਗਿਆ ਹਿੰਦੁਸਤਾਨ ਦੇ ਤਿਰੰਗਿਆਂ ਵੱਲੋਂ, ਹਿੰਦੁਸਤਾਨ ਦੇ ਸਿਸਟਮ ਵੱਲੋਂ, ਉਸ ਟਾਈਮ ਜਦੋਂ ਉੱਥੇ ਇਨੋਸੈਂਟ 10,000 ਬੰਦੇ ਨੂੰ ਮਾਰ ਦਿੱਤਾ ਗਿਆ, ਗੁਰਦੁਆਰਾ ਸਾਹਿਬ ਤੋੜ ਦਿੱਤਾ ਗਿਆ, ਤਾਂ ਉਦੋਂ ਵੀ ਇਸ ਬਹੁ ਗਿਣਤੀ ਨੇ ਹਿੰਦੁਸਤਾਨ ਦੇ ਨੇ ਅੰਮ੍ਰਿਤਸਰ ਦੇ ਵਿੱਚ ਮਠਿਆਈਆਂ ਵੰਡੀਆਂ ਸੀ, ਆਪਣੇ ਭੰਗੜੇ ਪਾਏ ਸੀ, ਔਰ ਅੱਜ ਕਸਾਬ ਤੋਂ ਮਰਨ ਵੀ ਇਹ ਬਾਤ ਵੀ ਇਹ ਹੁੰਦਾ।
पर सानू सोचण दी लोड़ है, सानू एज ए ह्यूमन सोचिए। सरदार भगत सिंह नू फांसी दित्ती है, सरदार भगत सिंह नू फांसी दित्ती है, ऊधम सिंह नू फांसी दित्ती है। अगर अंग्रेजा ने उस टाइम तुहाडे गलियां दे विच शरेआम डांस कीता हुंदा, बीयर दीआं बोतलां फिर के बीयर पी पी के ललकारे मारे होंगे, दस्या होंगे कि असी इन्हां नू फांसी दित्ती है, तो अज तुसी वह वीडियो देखते तो तुहाडे दिल दे उपर की बीतदी। हुण तुसी ये देखो कि जेडे लोग इस धर्म नाल इस धर्म दे नाल रिलेटड होणगे उन्हां दे मन उपर की बीतदी होवेगी। तुसी ये बहुत वड्डा एक एडा वड्डा क्राइम कर रहे हो पूरी दुनिया के अंदर, और तुहाडी ये जरूरत नहीं है कि जिद्दे दुश्मन चढ़ के तुहाडे ते आया, तुहाडा दुश्मन ये एक दो जां चार बंदे नहीं है जिन्हां नूं तुसी इनोसेंट नूं मार रहे हैं, जां तुहाडा दुश्मन वह नहीं सी नवंबर 1984 में 40,000 सिखां ने गलां विच टायर पा पा के मार दिता गया, वह बेचारे टैक्सियां चलाउण वाले गरीब लोग सी, इनोसेंट लोग सी। तुहाडा दुश्मन तुहानूं दसूगा जिन्हां ने अज भी तुहाडी जमीन रोकी हुई है, अज भी लाल झंडे लैके तुहाडे हिंदुस्तान के अंदर एवरी मंथ वह एंटर करदे ने। मेरा कहन दा भाव है चाइना तो जिहड़ा दुनिया दा वर्ल्ड पावर बन रहा, तुहाडे तरह नहीं है कि अपने लोकां नूं मार के। हिंदुस्तान इको एक ओ कंट्री है जिहड़ा दुनिया दा अपने आप नूं वड्डा लोकतंत्र भी कहाउंदा है, और अपने ओन सिटीजन दे उपर टैंक चाड़दा है, उन्हां दा कतल करदा है। इस तरह कातल लोग जिहड़े कतल करन वाले देश कदे दुनिया दे पावरफुल कंट्री नहीं बनिया करदे। तुसीं अपने सिटीजन नूं मारना जानदे हैं, पर जिद्दे चाइना चढ़ के आया उद्दे तुहाडे उपर हिंदी चीनी भाई भाई दा जिहड़ा नारा भी नहीं लगना, तुसीं अगे भजदे दिसोंगे। ਤੁਸੀਂ ਇਧਰਲੇ ਪਾਸੇ ਧਿਆਨ ਦੇਵੋ, ਆਹ ਭੰਗੜੇ ਸ਼ੰਗੜੇ ਜਿਹੜੇ ਪਾਉਣੇ ਆ ਇੱਕ ਆਦਮੀ ਨੂੰ ਕਤਲ ਕਰਨ ਤੋਂ ਬਾਅਦ, ਇਹ ਬਹੁਤੀਆਂ ਗੱਲਾਂ ਸੋਭਾ ਨਹੀਂ ਦਿੰਦੀਆਂ। ਮੈਂ ਫਿਰ ਇੱਕ ਵਾਰ ਇਹ ਪੁੱਛਣਾ ਚਾਹੁੰਦਾ ਇਹ ਹਿੰਦੁਸਤਾਨ ਤੋਂ ਹਿੰਦੁਸਤਾਨੀਆਂ ਤੋਂ ਕਿ 1984 ਨਵੰਬਰ ਦੇ ਵਿੱਚ 40,000 ਹਿੰਦੁਸਤਾਨੀਆਂ ਦਾ ਇਨੋਸੈਂਟ ਸਿੱਖਾਂ ਦਾ ਕਤਲ ਕੀਤਾ ਗਿਆ ਕਿਉਂਕਿ ਉਹ ਸਿੱਖ ਸੀ, ਉਹਨਾਂ ਦੇ ਕਾਤਲਾਂ ਨੂੰ ਫਾਂਸੀ ਕਦੋਂ ਦਿੱਤੀ ਜਾਊਗੀ? ਗੁਜਰਾਤ ਦੇ ਅੰਦਰ 2000 ਤੋਂ ਉੱਪਰ ਮਾਸੂਮ ਬੱਚਿਆਂ ਦਾ, ਮਾਸੂਮ ਮੁਸਲਮਾਨਾਂ ਦਾ ਕਤਲ ਕੀਤਾ ਗਿਆ, ਪੇਟਾਂ ਵਿੱਚੋਂ ਬੱਚੇ ਕੱਢ ਕੇ ਕਤਲ ਕੀਤੇ ਗਏ ਨੇ, ਰੇਪ ਕੀਤੇ ਗਏ ਨੇ, ਉਹਨਾਂ ਦੇ ਕਾਤਲਾਂ ਨੂੰ ਫਾਂਸੀ ਕਦੋਂ ਮਿਲੂਗੀ? ਸਮਝੌਤਾ ਐਕਸਪ੍ਰੈਸ ਦੇ ਅੰਦਰ 64 ਸਿਟੀਜ਼ਨ ਮਾਰੇ ਗਏ ਨੇ, ਕਾਤਲ ਕਰਨਲ ਪ੍ਰੋਹਤ ਔਰ ਪ੍ਰਤਿਗਿਆ ਅੰਦਰ ਹੈ, ਕਿਸ ਦਿਨ ਫਾਂਸੀ ਦਿੱਤੀ ਜਾਊਗੀ? ਬੰਬੇ ਦੇ ਅੰਦਰ ਬੰਬ ਕਾਂਡ ਹੋਏ ਨੇ, ਭੋਪਾਲ ਦੇ ਅੰਦਰ ਬੰਬ ਕਾਂਡ ਹੋਏ ਨੇ, ਇਹ ਹਿੰਦੂ ਅੱਤਵਾਦੀ ਅੰਦਰ ਫੜੇ ਹੋਏ ਨੇ ਜਾਂ ਬਾਹਰ ਘੁੰਮ ਰਹੇ ਨੇ, ਇਹਨਾਂ ਨੂੰ ਫਾਂਸੀ ਕਦੋਂ ਹੋਊਗੀ? ਔਰ ਬਾਲ ਠਾਕਰੇ ਵਰਗੇ ਦੇ ਉੱਪਰ ਤਿਰੰਗੇ ਝੰਡੇ ਦਾ ਪਾ ਦੇਣਾ ਸਾਬਤ ਕਰਦਾ ਹੈ ਕਿ ਤਿਰੰਗਾ ਝੰਡਾ ਹਿੰਦੁਸਤਾਨ ਦੇ ਅੰਦਰ ਹਿੰਦੂ ਸਟੇਟ ਟੈਰੋਰਿਸਟਾਂ ਦਾ ਝੰਡਾ ਹੈ, ਇਸ ਝੰਡੇ ਨੂੰ ਸਲਾਮੀ ਕਦੇ ਵੀ ਨਹੀਂ ਹੋਣੀ ਚਾਹੀਦੀ, ਇਹ ਝੰਡਾ ਬਾਹਰ ਕਦੇ ਵੀ ਨਹੀਂ ਦਿਸਣਾ ਚਾਹੀਦਾ ਕਿਉਂਕਿ ਦੁਨੀਆ ਦੇ ਲਈ ਇਹ ਖਤਰਾ ਹੈ। ਜਿਸ ਤਰ੍ਹਾਂ ਹਿਟਲਰ ਦਾ ਇੱਕ ਨਿਸ਼ਾਨ ਹੈ ਦੁਨੀਆ ਦੇ ਵੱਖ ਵੱਖ ਦੇਸ਼ਾਂ ਦੇ ਵਿੱਚ, ਉਸ ਨਿਸ਼ਾਨ ਦੇ ਉੱਪਰ ਪਾਬੰਦੀ ਲਾਈ ਹੋਈ ਹੈ, ਇਸੇ ਤਰ੍ਹਾਂ ਇਹ ਝੰਡੇ ਦੇ ਉੱਪਰ ਪਾਬੰਦੀ ਲਾ ਦੇਣੀ ਚਾਹੀਦੀ ਹੈ ਕਿਉਂਕਿ ਇਹ ਟੈਰਰਿਸਟ ਦੇ ਉੱਪਰ ਪਾਇਆ ਗਿਆ ਔਰ ਟੈਰਰਿਸਟ ਫਲੈਗ ਹੈ। ਔਰ ਮੈਂ ਕਾਫੀ ਗੱਲਾਂ ਬਾਤਾਂ ਇੱਕੋ ਵੀਡੀਓ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਲਾਸਟ ਵੀਡੀਓ 'ਚ ਅਸੀਂ ਦੱਸਿਆ ਸੀ ਕਿ ਅਸੀਂ ਕੁਛ ਕਿਸੇ ਕਾਰਨ ਬਿਜੀ ਹੈ ਜਾਂ ਕੁਛ ਸਾਡਾ ਇੰਟਰਨੈਟ ਵੀ ਬੰਦ ਹੋਣ ਵਾਲਾ ਹੈ ਇੱਕ ਵੀਕ ਤੱਕ, ਇਸ ਕਰਕੇ ਕਾਫੀ ਕੁਝ ਮਿਕਸ ਕੀਤਾ ਹੈ। ਭਾਈ ਦਲਜੀਤ ਸਿੰਘ ਬਿੱਟੂ ਦੇ ਬਾਰੇ ਖਾਸ ਵੀਡੀਓ ਅਸੀਂ ਪਾਉਣੀ ਸੀ ਔਰ ਪਾਉਣ ਦੀ ਕੋਸ਼ਿਸ਼ ਕਰਾਂਗੇ, ਸਾਡੇ ਤੋਂ ਟਾਈਮ ਲੱਗਿਆ। ਇੱਕ ਵਾਰ ਮੈਂ ਵੀਡੀਓ ਬੰਦ ਕਰਨ ਤੋਂ ਪਹਿਲਾਂ ਫਿਰ ਗੱਲ ਕਹਿਣੀ ਚਾਹੁੰਦਾ ਕਿ ਨਵੰਬਰ 1984 ਸਿੱਖ ਜੈਨੋਸਾਈਡ ਦੇ ਉੱਪਰ ਟੋਰਾਂਟੋ ਦੇ ਅੰਦਰ ਕੱਲ੍ਹ ਨੂੰ 22 ਤਰੀਕ ਨੂੰ ਥਰਸਡੇ ਜਿਹੜਾ ਇੱਕ ਪ੍ਰੋਗਰਾਮ ਇੱਥੋਂ ਦੇ ਕੈਨੇਡੀਅਨ ਬੋਰਨ ਬੱਚੇ ਜਿਹੜੇ ਕਰਾ ਰਹੇ ਨੇ ਸਿੱਖ ਐਕਟੀਵਿਸਟ ਨੈਟਵਰਕ ਵੱਲੋਂ, ਉਹਦੇ ਵਿੱਚ ਸਾਨੂੰ ਬੱਚਿਆਂ ਨੂੰ ਫੈਮਿਲੀ ਨੂੰ ਲੈ ਕੇ ਸਾਰਿਆਂ ਨੂੰ ਪਹੁੰਚਣਾ ਚਾਹੀਦਾ। ਅਸੀਂ ਵੀ ਉੱਥੇ ਜਾਵਾਂਗੇ, ਕਿਸੇ ਵੀਰ ਨੇ ਮਿਲਣਾ ਹੋਵੇ ਜਿਹੜੇ ਫੋਨ ਵਗੈਰਾ ਕਰਦੇ ਨੇ, ਤਾਂ ਸਾਰਿਆਂ ਨੂੰ ਅਸੀਂ ਇੱਕ ਵਾਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ 6 ਵਜੇ ਅਸੀਂ ਉੱਥੇ ਜਾ ਕੇ ਦੇਖੀਏ ਕਿ ਹਿੰਦੁਸਤਾਨ ਇਹ ਤਿਰੰਗੇ ਵੱਲੋਂ, ਇਹ ਤਿਰੰਗਾ ਜਿਹੜਾ ਅੱਜ ਬਾਲ ਠਾਕਰੇ ਅੱਤਵਾਦੀ ਦੇ ਉੱਪਰ ਪਾਇਆ ਹੋਇਆ ਸੀ, ਇਹ ਤਿਰੰਗੇ ਵੱਲੋਂ, ਇਹ ਸਿਸਟਮ ਵੱਲੋਂ ਸਾਡੀ 28 ਮਿਲੀਅਨ ਸਿੱਖ ਕੌਮ ਦੇ ਉੱਪਰ ਕਿਸ ਤਰ੍ਹਾਂ ਅਟੈਕ ਕੀਤਾ ਗਿਆ, ਕਿਸ ਤਰ੍ਹਾਂ ਸਾਨੂੰ ਕਤਲ ਕੀਤਾ ਗਿਆ, ਔਰ ਅੱਜ 28 ਸਾਲ ਹੋ ਗਿਆ ਜੁਡੀਸ਼ਰੀ ਔਰ ਸਾਰੀਆਂ ਨਵੀਆਂ ਏਜੰਸੀਆਂ ਕਿਸ ਤਰ੍ਹਾਂ ਮਿਲੀ ਭੁਗਤ ਦੇ ਨਾਲ ਸਾਨੂੰ ਅੱਜ ਹਰ ਦਿਨ ਕਤਲ ਕਰ ਰਹੀਆਂ। ਕਸਾਬ ਨੂੰ ਫਾਂਸੀ ਦੇਣ ਤੋਂ ਬਾਅਦ ਇਹਨਾਂ ਨੇ ਦੱਸ ਦਿੱਤਾ ਹੈ ਕਿ ਹਿੰਦੁਸਤਾਨ ਕਿੰਨਾ ਲੋਕਾਂ ਦਾ ਹੈ ਔਰ ਕਿੰਨਾ ਲੋਕਾਂ ਨੂੰ ਜਸਟਿਸ ਮਿਲਦਾ ਹੈ ਔਰ ਕਿੰਨਾ ਲੋਕਾਂ ਨੂੰ ਕਤਲ ਕੀਤਾ ਜਾਂਦਾ ਹੈ ਔਰ ਉਹਨਾਂ ਦੇ ਕਾਤਲਾਂ ਨੂੰ ਕਿਸ ਤਰ੍ਹਾਂ ਨਵਾਜਿਆ ਜਾਂਦਾ ਹੈ। ਤੁਸੀਂ ਉੱਥੇ ਜਗਦੀਸ਼ ਟਾਈਟਲਰ ਨੂੰ ਦੇਖ ਲਓ, ਹੋਰ ਜਿਹੜੇ ਬਾਕੀ MP ਬਣੇ ਹੋਏ ਨੇ ਉਹਨਾਂ ਨੂੰ ਦੇਖ ਲਓ, ਜਾਂ ਅੱਜ ਪੁਲਿਸ ਦੀਆਂ ਪੋਸਟਾਂ ਦੇ ਉੱਪਰ ਦੇਖ ਲਓ, ਤੁਹਾਡੇ ਦਿਮਾਗ ਦੇ ਵਿੱਚੋਂ ਇਹ ਗੱਲ ਨਿਕਲ ਜਾਣੀ ਚਾਹੀਦੀ ਹੈ ਕਿ ਬਹੁਤ ਇਹ ਲੋਕਾਂ ਦਾ ਦੇਸ਼ ਹੈ ਜਾਂ ਇੱਕ ਡੈਮੋਕ੍ਰੇਸੀ ਹੈ। ਥੋੜ੍ਹੀ ਜਲਦੀ ਵੀਡੀਓ ਪਾਈ ਹੈ, ਕੋਈ ਗੱਲ ਕਹਿੰਦਿਆਂ ਗਲਤੀ ਹੋ ਗਈ ਹੋਵੇ ਤਾਂ ਮਾਫ਼ ਕਰਨਾ। US ਮੀਡੀਆ ਕੈਨੇਡਾ ਵੱਲੋਂ ਇਹ ਜਿਹੜੀ ਅੱਜ ਦੀ ਵੀਡੀਓ ਅਸੀਂ ਪਾਈ ਹੈ, ਕਮੈਂਟਸ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।